ਪੰਜਾਬ ਦੇ ਵਿੱਚ ਨਜਾਇਜ਼ ਕਲੋਨੀਆਂ ਲਗਾਤਾਰ ਕੱਟੀਆਂ ਜਾ ਰਹੀਆਂ ਹਨ, ਜਿਸ ਕਾਰਨ ਆਮ ਜਨਤਾ ਇਹਨਾਂ ਕੋਲੋਂ ਨਜ਼ਰਾਂ ਦਾ ਸ਼ਿਕਾਰ ਬਣ ਕੇ ਆਪਣੀ ਪੂੰਜੀ ਇੱਥੇ ਲਗਾ ਕੇ ਠੱਗੀ ਦਾ ਸ਼ਿਕਾਰ ਬਣ ਰਹੀ ਹੈ। ਇਸੇ ਤਰ੍ਹਾਂ ਦਾ ਮਾਮਲਾ ਪੰਜਾਬ ਦੇ ਸੀਨੀਅਰ ਡਿਪਟੀ ਮੇਅਰ ਯੋਗਿੰਦਰ ਸਿੰਘ ਯੋਗੀ ਵੱਲੋਂ ਉਠਾਇਆ ਗਿਆ ਹੈ। ਮਾਮਲਾ ਹੈ ਮਨਜੀਤ ਨਗਰ ਦਾ। ਭੂ ਮਾਫੀਆ ਵੱਲੋਂ ਭਾਦਸੋ ਰੋਡ ਦੇ ਨਾਲ ਲੱਗਦੀ ਇਲਾਕੇ ਦੀ ਮਨਜੀਤ ਨਗਰ ਦੇ ਵਿੱਚ ਤਕਰੀਬਨ ਡੇਢ ਏਕੜ ਥਾਂ ਦੇ ਉੱਪਰ ਬਿਨਾਂ ਕਿਸੇ ਮਨਜ਼ੂਰੀ ਦੇ ਪਿਛਲੇ ਕੁਝ ਦਿਨਾਂ ਤੋਂ ਹੀ ਕਲੋਨੀ ਦਾ ਰੂਪ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਰੋ ਨੇ ਪਹਿਲਾਂ ਤਾਂ ਅੰਦਰ ਹੀ ਅੰਦਰ ਗੁਪਤ ਰੂਪ ਦੇ ਵਿੱਚ ਇੱਕ ਸੀਵਰੇਜ ਲਾਈਨ ਵਿਛਾਈ ਅਤੇ ਇਸ ਉਪਰੰਤ ਇੱਕ ਨਕਸ਼ਾ ਤਿਆਰ ਕਰਕੇ ਇਸ ਖੇਤੀਯੋਗ ਜ਼ਮੀਨ ਨੂੰ ਕਲੋਨੀ ਦਿਖਾ ਕੇ ਕੁਝ ਪ੍ਰਾਪਰਟੀ ਡੀਲਰਾਂ ਦੇ ਰਾਹੀਂ ਭੋਲੇ ਭਾਲੇ ਨਾਗਰਿਕਾਂ ਨੂੰ ਧੋਖੇ ਦੇ ਨਾਲ ਜ਼ਮੀਨ ਵੇਚਣੀ ਸ਼ੁਰੂ ਕਰ ਦਿੱਤੀ। ਇਸ ਗੱਲ ਦਾ ਪ੍ਰਗਟਾਵਾ ਅੱਜ ਨਗਰ ਨਿਗਮ ਪਟਿਆਲਾ ਦੇ ਸੀਨੀਅਰ ਡਿਪਟੀ ਮੇਅਰ ਯੋਗਿੰਦਰ ਸਿੰਘ ਯੋਗੀ ਨੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਇਕੱਠਾ ਕਰਕੇ ਮੌਕੇ ਪਰ ਲਿਜਾ ਕੇ ਕੀਤਾ। ਯੋਗਿੰਦਰ ਸਿੰਘ ਯੋਗੀ ਨੇ ਦੱਸਿਆ ਕਿ ਭੂ ਮਾਫੀਆ ਨੇ ਪਹਿਲਾਂ ਹੀ ਕਾਫੀ ਕਲੋਨੀਆਂ ਨਜਾਇਜ਼ ਰੂਪ ਦੇ ਵਿੱਚ ਕੱਟ ਕੇ ਸ਼ਹਿਰ ਦੇ ਨਾਗਰਿਕਾਂ ਨੂੰ ਪਰੇਸ਼ਾਨ ਕਰ ਰੱਖਿਆ ਹੈ, ਲੇਕਿਨ ਭੂ ਮਾਫੀਆ ਤੇ ਪ੍ਰਾਪਰਟੀ ਡੀਲਰ ਇੱਕ ਗੱਲ ਆਪਣੇ ਦਿਮਾਗ ਦੇ ਵਿੱਚ ਬਿਠਾ ਲੈਣ ਕਿ ਹੁਣ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਨਹੀਂ ਕਾਂਗਰਸ ਦੀ ਸਰਕਾਰ ਹੈ। ਹੋ ਸਕਦਾ ਜੀ, ਬਿਲਕੁਲ ਹੋ ਸਕਦਾ। ਆਫਟਰ ਆਲ ਦੇਖੋ, ਸ਼ਹਿਰ ਦੇ ਵਿਚਕਾਰ ਇੰਨੀ ਜੇ ਕਿਸੇ ਨੇ ਜ਼ਰੂਰਤ ਕੀਤੀ ਐਗਰੀਕਲਚਰ ਲੈਂਡ ਨੂੰ, ਇੱਕੋਦਮ ਇਹਨਾਂ ਨੇ ਰੈਜ਼ੀਡੈਂਸ਼ੀਅਲ ਔਰ ਕਮਰਸ਼ੀਅਲ ਦੇ ਵਿੱਚ ਡਿਵੈਲਪ ਕੀਤਾ, ਕੁਛ ਵੀ ਪੋਸੀਬਿਲਟੀ ਹੈ। ਲੇਕਿਨ ਜਿੱਥੇ ਲੋਕਾਂ ਨੇ ਵਿਸ਼ਵਾਸ ਜਿਤਾਇਆ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ ਦੇ ਵਿਚਕਾਰ, ਜਿੱਥੇ ਲੋਕਾਂ ਨੇ ਵਿਸ਼ਵਾਸ ਜਿਤਾਇਆ ਮਹਾਰਾਣੀ ਪਰਨੀਤ ਕੌਰ ਜੀ ਦੇ ਵਿਚਕਾਰ, ਔਰ ਜਿੱਥੇ ਲੋਕਾਂ ਨੇ ਸਾਡੇ ਦੇ ਵਿਸ਼ਵਾਸ ਜਿਤਾਇਆ, ਅਸੀਂ ਲੋਕਾਂ ਦੇ ਹਿੱਤਾਂ ਨਾਲ ਬਿਲਕੁਲ ਖਿਲਵਾੜ ਨਹੀਂ ਹੋਣ ਦੇਣਾ ਕਿਸੇ ਵੀ ਕੀਮਤ ਦੇ ਉੱਪਰ। ਔਰ ਇੱਥੇ ਗ੍ਰੀਨ ਬੈਲਟ ਬਿਲਕੁਲ ਨਹੀਂ ਇਹਨਾਂ ਨੇ ਛੱਡੀ, ਜਦਕਿ ਕਲੋਨੀ ਜਦੋਂ ਵੀ ਕੋਈ ਬੰਦਾ ਕੱਟਦਾ ਤਾਂ ਉਹਨੂੰ ਪੁੱਡਾ ਦੇ ਅਨੁਸਾਰ ਹੈ, ਚਾਹੇ ਮਿਊਂਸੀਪਲ ਲਿਮਿਟ ਦੇ ਲਿਮਿਟ ਦੇ ਵਿੱਚ ਹੈ ਜਗ੍ਹਾ, ਲੇਕਿਨ ਇੱਥੇ ਇਹਨਾਂ ਨੂੰ ਇੱਕ ਪਾਰਕ ਵੀ ਜ਼ਰੂਰ ਬਣਾਉਣਾ ਚਾਹੀਦਾ ਸੀ, ਪਾਣੀ ਦੀ ਟੈਂਕੀ ਵਾਸਤੇ ਜਗ੍ਹਾ ਚਾਹੀਦੀ ਸੀ। ਮੋਰ ਓਵਰ ਇਹਨਾਂ ਨੂੰ ਇੱਥੇ ਸੜਕ ਜਿਹੜੀ ਹੈ, ਇਹਨਾਂ ਨੇ 22 ਫੁੱਟ ਦੀ ਸੜਕ ਦਿਖਾਈ ਹੈ, ਔਰ ਇਹਨਾਂ ਨੇ ਪਲੋਟ ਕੱਟੇ ਆ, ਇਹਨਾਂ ਨੇ ਨਕਸ਼ਾ ਬਣਾਇਆ ਹੋਇਆ ਜਿਹੜਾ ਇੱਥੋਂ ਦੀ ਇਹ ਲੋਕਾਂ ਨੂੰ ਇੱਥੋਂ ਠੱਗ ਰਹੇ ਆ, ਵੇਚ ਰਹੇ ਹੈ। ਅਤੇ ਇਹਦੇ ਅਨੁਸਾਰ ਜੇ ਦੇਖਿਆ ਜਾਵੇ ਤਾਂ ਇਹ ਇੱਥੇ ਨਿਰੋਲ ਲੋਕਾਂ ਨਾਲ ਖਿਲਵਾੜ ਕਰ ਰਹੇ ਹੈ, 22 ਫੁੱਟ ਦੀ ਸੜਕ ਕਿਤੇ ਵੀ ਵੈਲਿਡ ਹੈ ਹੀ ਨਹੀਂ। ਨਵਜੋਤ ਸਿੰਘ ਸਿੱਧੂ ਲਗਾਤਾਰ ਇਹ ਜਿਹੇ ਕਲੋਨੀਆਂ ਦੇ ਖਿਲਾਫ ਝੰਡਾ ਚੁੱਕਦੇ ਰਹੇ ਹੈਗੇ ਆ, ਤੁਸੀਂ ਨੇ ਇਸ ਸੰਬੰਧੀ ਕੋਈ ਉਹਨਾਂ ਨੂੰ ਕੋਈ ਜਾਣਕਾਰੀ ਦਿੱਤੀ? ਦੇਖੋ, ਮੈਂ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ, ਮੈਂ ਤਾਂ ਤੁਹਾਡੇ ਮੀਡੀਆ ਦੇ ਰੂਬਰੂ ਹੋਇਆ ਸਿਰਫ ਔਰ ਸਿਰਫ ਪਟਿਆਲੇ ਦੇ ਭੋਲੇ ਭਾਲੇ ਲੋਕਾਂ ਨੂੰ ਬਚਾਉਣ ਵਾਸਤੇ। ਪਰ ਪੰਜਾਬ ਦੀ ਜਨਤਾ ਪਹਿਲੇ ਹੀ ਬੜੀ ਠੱਗੀ ਦਾ ਸ਼ਿਕਾਰ ਹੋ ਚੁੱਕੀ ਹੈ, ਇੱਦਾਂ ਇਲੀਗਲ ਕਾਲੋਨੀਜ਼ ਦੇ ਵਿੱਚ ਲੋਕ ਫਸ ਜਾਂਦੇ ਆ, ਮੁੜ ਕੇ ਉਹਨਾਂ ਦੇ ਨਕਸ਼ੇ ਪਾਸ ਨਹੀਂ ਹੁੰਦੇ, ਮੁੜ ਕੇ ਉਹਨਾਂ ਦੇ ਬੈਂਕ ਲੋਨ ਨਹੀਂ ਹੁੰਦੇ। ਇਸ ਕਾਲੋਨੀ ਦਾ ਮੈਨੂੰ ਪਤਾ ਲੱਗਿਆ ਸੀ ਕਿ 17,000 ਰੁਪਏ ਗਜ਼ ਇਹਨਾਂ ਨੇ ਰੇਟ ਕੱਢਿਆ, 200 ਗਜ਼ ਦੇ, 150 ਗਜ਼ ਦੇ, 350 ਗਜ਼ ਦੇ, ਇਸ ਤਰ੍ਹਾਂ ਅਲੱਗ ਅਲੱਗ ਰੇਸ਼ੋ ਦੇ ਇਹਨਾਂ ਨੇ ਪਲਾਟ ਕੱਢਿਆ। ਜੇ ਤੁਸੀਂ 200 ਗਜ਼ ਵੀ ਲਗਾਓ ਤਾਂ 34 ਲੱਖ ਰੁਪਏ ਦਾ ਇੱਕ ਪਲਾਟ ਬਣਦਾ। 34 ਲੱਖ ਰੁਪਇਆ ਇਕੱਠਾ ਕਰਨ ਲਈ ਬੰਦੇ ਦੀ ਇੱਕ ਸਧਾਰਨ ਬੰਦੇ ਸਾਰੀ ਜ਼ਿੰਦਗੀ ਨਿਕਲ ਜਾਂਦੀ ਹੈ। ਤਾਂ ਮੈਂ ਇਸ ਨੂੰ ਸਭ ਤੋਂ ਪਹਿਲਾਂ ਸੋਚਿਆ ਕਿ ਜਨਤਾ ਜਿਹੜੀ ਭੋਲੀ ਭਾਲੀ ਹੈ, ਇਸ ਨੂੰ ਠੱਗੀ ਦਾ ਸ਼ਿਕਾਰ ਹੋਣ ਤੋਂ ਕਿਵੇਂ ਬਚਾਇਆ ਜਾਏ, ਤਾਂ ਮੈਨੂੰ ਮੀਡੀਆ ਤੋਂ ਵਧੀਆ ਇਹਦਾ ਕੋਈ ਰੂਪ ਨਹੀਂ ਮਿਲਿਆ। ਨੰਬਰ 2 'ਤੇ ਸ਼ਨੀਵਾਰ ਔਰ ਐਤਵਾਰ ਦੀ ਛੁੱਟੀ ਹੋਣ ਕਰਕੇ, ਕਿਉਂਕਿ ਮੇਰੇ ਉੱਪਰ ਵੀ ਦਬਾਅ ਬਹੁਤ ਜ਼ਿਆਦਾ ਪੈ ਰਹੇ ਸੀਗੇ, ਅਤੇ ਮੈਂ ਇਸ ਨੂੰ ਇਮੀਡੀਏਟ ਐਕਸਪੋਜ਼ ਕਰਨਾ ਹੀ ਬਿਹਤਰ ਸਮਝਿਆ ਕਿ ਕਿਸੇ ਤਰੀਕੇ ਲੋਕਾਂ ਨੂੰ ਪਤਾ ਲੱਗ ਜਾਏ, ਕਿਉਂਕਿ 36 ਪਲਾਟ ਇਹਨਾਂ ਨੇ ਸਾਰੇ ਨਕਸ਼ੇ ਦੇ ਵੀ ਟੋਟਲ ਦਿਖਾਏ ਹੈ, ਅਤੇ 36 ਬੰਦਿਆਂ ਨੂੰ ਮੂਰਖ ਬਣਾ ਕੇ ਫਸਾ ਨਾ ਸਕਣ। ਕਿਉਂਕਿ ਆਮ ਤੌਰ 'ਤੇ ਤੁਸੀਂ ਦੇਖੋ, ਜਿੰਨੀਆਂ ਵੀ ਇਹ ਕੋਲੋਨੀਜ਼ ਕੱਢਦੇ ਹੈ, ਕੋਲੋਨਾਈਜ਼ਰ ਤਾਂ ਮੁੜ ਕੇ ਲੱਭਦੇ ਹੀ ਨਹੀਂ ਵੀ ਕਿਹਨੇ ਕੱਟੀ ਕਿਹਨੇ ਸੀ, ਕਿਉਂਕਿ ਇਹਨਾਂ ਦਾ ਕਿਤੇ ਵੀ ਕੋਈ ਪ੍ਰੂਫ ਨਹੀਂ ਆਉਂਦਾ। ਇਹ ਸਿੱਧਾ ਜ਼ਿਮੀਦਾਰ ਕੋਲੋਂ ਜ਼ਮੀਨ ਚੱਕਦੇ ਆ, ਉਹਦੇ ਨਾਮ 'ਤੇ ਰਜਿਸਟਰੀਆਂ ਕਰਾ ਕੇ ਟੋਟੇ ਕਰਕੇ ਜਗ੍ਹਾ ਵੇਚ ਕੇ ਪਾਸੇ ਹੋ ਜਾਂਦੇ ਆ। ਤਾਂ ਮੈਨੂੰ ਇਹੀ ਸੀਗਾ ਕਿ ਵੀ ਲੋਕਾਂ ਨੂੰ ਕਿਸ ਤਰੀਕੇ ਲੋਕ ਹਿੱਤ ਦੇ ਵਿੱਚ ਜਾ ਕੇ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਹੋਣ ਤੋਂ ਬਚਾਇਆ ਜਾ ਸਕੇ।